आखन गोला ट्रक ट्रक पालती वो बीबियां मर चुकी ने जेडिया छप के हांडी पकानी रोटी पकानी अस्सलामुअलैकुम दिस इज आबिद अली हैदर। मैं भाई सुन के नहीं बल्कि देख के भी हैरान हुआ हूँ कि इंडिया वाले तो कमाल है यार। वो तो जिसे कहते हैं ना गोबर भी बेचते हैं और बिका रहा है अमेज़न पे। ओ भाई ये जो गोबर आपको नजर आ रहा है ना इंडिया में इसकी थापियां बना के ना थापियां बना के इसे अमेज़न पे बेचा जाता है और पैसे कमाए जाते हैं। वहां पे ये थापियां जो हैं वो 1 रुपए की बनती है, 2 रुपए की आपको मिलती है और उसको फिर अमेज़न पे बेचा जाता है 50 रुपए का। 50 रुपए का बेचा जाता है, इसका मतलब क्या है कि एक थापी के पीछे आपको 48 रुपए की बचत है। और ये किसी छोटे प्लेटफॉर्म पे नहीं बेचा जा रहा, ये अमेज़न पे बेचा जा रहा है। अमेज़न एक बड़ा प्लेटफॉर्म है भाई। मैं तो सुन के और देख के हैरान हुआ हूँ, इस वजह से मैं इनके पास आया हूँ, इनसे बात करता हूँ कि ये क्या ये बिजनेस करना चाहते हैं। हम पाकिस्तानी हैं ना, हमें हमारी ना एक शुरू से ईगो एक अना मेरे हैं, हम मेहनत कर लेंगे लेकिन क्या हम ये बिजनेस करेंगे कि थापियां बना के बेचना शुरू कर दें। और मज़े की बात, आप जाके मेरी बात भी यकीन ना करें, आप जाके गूगल पे जाएं, सर्च करें, इन थापियों को वो खाते भी हैं यार। मसलन गलाजत की इंतहा कि इन थापियों को वो केक समझते हैं और इसकी जो उन्होंने डिफरेंट किस्में निकाली हुई हैं उनको वो खाते भी हैं और उनको बेचते भी हैं। तो भाई हमारे पास तो फिर बेतहाशा गोबर है और हम यहाँ पे किसी से मिलते हैं और उनसे पूछते हैं कि वो इंडियंस के लिए क्या तोहफ़ा देंगे, वो इंडियंस के लिए कोई ऑफ़र निकालते हैं कि आपके पास बेतहाशा गोबर पड़ा हुआ है तो इंडियंस के लिए कोई तोहफ़ा है आपके पास, चलाएं मेरे साथ। मिलते हैं किसी से और उनसे पूछते हैं, बल्कि उनको बताते हैं कि ये थापियाँ बेच के हम बिज़नेस कर सकते हैं। तो क्या वो ये बिज़नेस करना चाहते हैं? ये थापियाँ क्रीम में लगा के इंडियंस खाते हैं तो क्या वो खाना चाहते हैं? आए किसी से मिलते हैं, शायद आपको मेरी बात भी यकीन ना है, तो किसी से मिलते हैं और उनसे पूछते हैं कि वो क्या कहते हैं। है सब है इंडिया इच ना ऐसी थापियाँ बना के अमेज़न पर बेच देने तो ऐसा फायदा है क्या? फायदा ये है चंगी पकदी चंगा कर दे नहीं कौन खाते लोग खाने रोटी नहीं खाते। हाँ जी ए गोबर ही खाने पका के। अच्छा पका के मैं क्या अग बड़ी बलदी है। अच्छा ये चूल्हे पाया हो ना। हाँ जी इन दुध बड़ा कर दे सही नहीं केरी चीज दूध काट दी है मसन किन्नू चूल्हे च पाया है गोबर नू ठीक है थप के ना। हाँ जी थापियां बना के। हाँ जी बीबिया अगे गोरे ला छड़ दिया हां ठीक है या गैस गूस हो तो कौन ही सानते ते मिट्टी आंदी होवे। हाँ जी ते अग गोया दी होवे ठीक है ते भावे दाल पका ला भावे जोश है मर्जी पका ला नहीं ते लेकिन ए इंडिया च ना खांदे न ए गोबर ही ऐसा पका के थापियां बना के अमेज़न ते बेच के इनू खांदे न ए सही है? आ सही है आ सही है नहीं हाई साहब आप खांदे न ओ नहीं ये नहीं सही ओ नहीं ये नहीं सही अब तुसी कह रहे हो सही है नहीं नहीं यो गलत है ये गोबर नहीं खाना चाहिए नहीं ओ ते खांदे न ओनु बेचदे न मसलन ओ कहंदे न के 1 रुपए दी बनाओ 2 रुपए दी तानू मिल जांदी है ते 50 रुपए दी तानू ऑनलाइन मिलदी पई है ते अस खाना सही है ये ते शायद पका के खानी चाहिए ओ सही है ये नु तने खाना चाहिए ते ए फिर जाहिलां वाली गल हुई हां ओ भावे कुत्ते खाई जानो उना दा की गल है। हां ए ए पूछना सी कि लोकी बना के एनु खांदे ने ओ मुसलमान ने अगर बीबियां थापदियां थापियां हां जी हां जी बेचदियां भी सन ठीक है पैसे कमांदियां हां हां जी तुहाडियां नहीं ना ए थप सकदियां ना नहीं बल। हां जी ओ 5 रुपयां दियां 100 थापी देंदियां हां 50 ਰੁਪਏ ਦੀਆਂ 100 ਥਾਪੀਆਂ 100 ਥਾਪੀ ਹੁੰਦੀ ਸੀ ਠੀਕ ਹੈ ਉਹ ਪਤਲੀ ਪਤਲੀ ਬੇਈਮਾਨੀ ਹੁੰਦੀ ਸੀ ਹਾਂਜੀ ਉਹ ਵੀ ਨਿੱਕੀ ਨਿੱਕੀ ਥਾਪਦੀਆਂ ਹਾਂ
ਤੇ ਹੁਣ ਹੁਣ ਇਹ ਥਾਪੀਆਂ ਬਣਾ ਕੋਈ ਵੀ ਨਹੀਂ ਥਾਪਦੀ ਤੇ ਅੱਗੇ ਲੋਕੀ ਇਹ ਥਾਪੀਆਂ ਦੀ ਅੱਗ ਬਣਾ ਕੇ ਹੁੱਕਿਆਂ ਦੇ ਪੀਂਦੇ ਸਨ ਉਹ ਖਾਂਦੇ ਨੇ ਉਹ ਖਾਂਦੇ ਨਹੀਂ ਖਾਣ ਵਾਲੀ ਚੀਜ਼ ਨਹੀਂ ਹੈਗੀ ਉਹ ਤੇ ਖਾ ਰਹੇ ਨੇ ਉਹ ਜਿਹਨੂੰ ਕਹੀਦਾ ਨਾ ਗਊ ਮਾਤਾ ਦਾ ਉਹ ਮੂਤਰ ਪੀਂਦੇ ਨੇ ਗੋਬਰ ਨਹੀਂ ਖਾਣਗੇ ਭਾਈ ਸਾਹਿਬ ਮੈਂ ਬਕਾਇਦਾ ਤਹਿਕੀਕ ਕਰਕੇ ਆਇਆ ਰਿਸਰਚ ਕਰਕੇ ਆਇਆ ਕਿ ਇਹਨੂੰ ਉਹਨਾਂ ਨੇ ਕੇਕ ਦਾ ਨਾਂ ਦਿੱਤਾ ਅੱਛਾ ਜੀ ਤੇ ਇਹਦੀ ਡਿਫਰੈਂਟ ਵੈਰਾਈਟੀ ਜਿਹੜੀ ਹੈਗੀ ਹੈ ਨਾ ਉਹ ਆਨਲਾਈਨ ਵੇਚਦੇ ਪਏ ਨੇ ਐਮਾਜ਼ੋਨ ਇੱਕ ਵੱਡਾ ਜਾਂ ਈ ਕਾਮਰਸ ਸਟੋਰ ਹੈ ਉੱਥੇ ਵੇਚਦੇ ਪਏ ਨੇ ਉਹਨਾਂ ਨੂੰ 2 ਰੁਪਏ 'ਚ ਮਿਲਦੀ ਹੈ ਅਤੇ ਉਹ 55 ਰੁਪਏ ਦੀ 50 ਰੁਪਏ ਦੀ ਵੇਚਦੇ ਨੇ ਅਤੇ ਇਹਨੂੰ ਖਾਂਦੇ ਵੀ ਨੇ ਨਹੀਂ ਇੱਥੇ ਨਹੀਂ ਖਾਦੇ ਉਹ ਕਾਫਰ ਲੋਕ ਨੇ ਮੁਸਲਮਾਨ ਨਹੀਂ ਹੈਗੇ ਠੀਕ ਹੈ ਤਾਂ ਖਾ ਲੈਂਦੇ ਨੇ ਮੁਸਲਮਾਨ ਨਹੀਂ ਖਾ ਸਕਦਾ ਜੀ ਭਾਈ ਸਾਹਿਬ ਮਸਲ ਮੈਂ ਕੁਛ ਆਫਰ ਕਰੋਗੇ ਤੁਹਾਡੇ ਕੋਲ ਤਾਂ ਵਾਹ ਵਾਹ ਗਏ ਤੁਸੀਂ ਜਾਂ ਤਾਂ ਉਹਨਾਂ ਨੂੰ ਐਕਸਪੋਰਟ ਕਰ ਦਿਓ ਜਾਂ ਕੋਈ ਉਹਨਾਂ ਵਾਸਤੇ ਆਫਰ ਕੱਢੋ ਕਿ ਆ ਕੇ ਤੁਹਾਡੇ ਕੋਲ ਵਾਹ ਵਾਹ ਗਏ ਤਾਂ ਉਹ ਜਿੰਨਾ ਮਰਜ਼ੀ ਉਹ ਆਂਦੇ ਸੀ ਦੇ ਦੇਵਾਂਗੇ ਉਹਨਾਂ ਨੂੰ ਭਾਜੀ ਭਾਈ ਸਾਹਿਬ ਕਿਸ ਕੀਮਤ ਵਿੱਚ ਦੇਓਗੇ ਨਹੀਂ ਕੀਮਤ ਨਾ ਦੇਵਾਂਗੇ ਮੋਹਤ ਕਾ ਤਾਂ ਦੇਵਾਂਗੇ ਉਹ ਉਹਨਾਂ ਦਾ ਵਿਕਦਾ ਹਾਂ ਉਹਨਾਂ ਦਾ ਵਿਕਦਾ ਹੈ ਕੀਮਤ ਨਾ ਜਾਇਜ਼ ਕੀਮਤ ਨਾ ਦੇਵਾਂਗੇ ਜਾਇਜ਼ ਕੀਮਤ ਨਾਲ ਦੇਓਗੇ ਨਹੀਂ ਤੇ ਹਾਈ ਸਾਹਿਬ ਫਿਰ ਅਸੀਂ ਐਪ ਬਣਾ ਕੇ ਇੰਡੀਆ ਨਾ ਭੇਜੀ ਜਾਈਏ ਇਹ ਫਿਰ ਇੰਡੀਆ ਹੀ ਭੇਜੀ ਜੋ ਸ਼ਾ ਮਰਦੀ ਉਹ ਵੀ ਇੰਡੀਆ ਦੇ ਜਿਹੜੀ ਸ਼ਾ ਆ ਗੋਬਰ ਦੇ ਉਹ ਵੀ ਇੰਡੀਆ ਹੀ ਭੇਜੀ ਜੋ ਆ ਇੰਡੀਆ ਭੇਜੀ ਜਾਂਦੇ ਉਹਦਾ ਦਰਿਆ ਦਾ ਜਿਹੜਾ ਗੋਬਰ ਹੈ ਨਾ ਗੰਦ ਬੰਦਿਆਂ ਦਾ ਇਹ ਵੀ ਭੇਜੀ ਜੋ ਨਹੀਂ ਐ ਉਹ ਥਾਪੀਆਂ ਦਾ ਬਿਜ਼ਨਸ ਕਰਦੇ ਪਏ ਨੇ ਨਹੀਂ ਨਹੀਂ ਤੇ ਇਸ ਤਰ੍ਹਾਂ ਸਹੀ ਨਹੀਂ ਨਹੀਂ ਮੈਂ ਉਸ ਨਾਲ ਗੱਲ ਕਰ ਰਿਹਾ ਹਾਂ ਕਿ ਇੰਡੀਆ ਥਾਪੀਆਂ ਬਣਾ ਕੇ ਅਸੀਂ ਐਕਸਪੋਰਟ ਨਾ ਕਰ ਦਈਏ ਕਰ ਦਿਓ ਤੇ ਉਹ ਜ਼ਿਆਦਾ ਉਹਨਾਂ ਨੂੰ ਜ਼ਿਆਦਾ ਮਿਲ ਜਾਣਗੀਆਂ ਹਾਂ ਉਹ ਜ਼ਿਆਦਾ ਫਾਇਦੇਮੰਦ ਨਹੀਂ ਹੈਗੀ ਆਏ ਫਾਇਦੇਮੰਦ ਹੀ ਉਧਰ ਕੇ ਨਹੀਂ ਤੇ ਤੁਸੀਂ ਕਿਉਂ ਨਹੀਂ ਕਰਦੇ ਫਿਰ ਨਹੀਂ ਅਸੀਂ ਖਾਂਦੇ ਹੀ ਨਹੀਂ ਨਹੀਂ ਖਾਣ ਦੀ ਗੱਲ ਨਹੀਂ ਹੈਗੀ ਮੈਂ ਕਹਿ ਰਿਹਾ ਇਹ ਥਾਪੀਆਂ ਬਣਾ ਕੇ ਅਸੀਂ ਇੰਡੀਆ ਭੇਜ ਦਿੰਦੇ ਆ ਉਹਨਾਂ ਦਾ ਭੱਲਾ ਹੋ ਜਾਏਗਾ ਤੇ ਬਿਜ਼ਨਸ ਕਰ ਲੈਣੇ ਆ ਮਸਾਂ ਤੁਸੀਂ ਕਹਿ ਰਹੇ ਹੋ ਨਾ ਕਿ ਪਹਿਲੇ ਇਹ ਸਾਡੇ ਪੈਲੀਆਂ 'ਚ ਲੈ ਜਾਂਦੇ ਨੇ ਪੈਲੀਆਂ 'ਚ ਲੈ ਕੇ ਕੀ ਜਾਂਦੇ ਨੇ ਉਹ ਰੂੜੀ ਖਲਾਦੇ ਨਾ ਹਾਂਜੀ ਤੇ ਵਾਹ ਕੇ ਦੇ ਉੱਤੇ ਛੱਟਾ ਦੇ ਦਿੰਦੇ ਇਹ ਛੇਤੀ ਉੱਗ ਪੈਂਦੀ ਉਹ ਵੀ ਛੇਤੀ ਉੱਗ ਪੈਂਦੀ ਯਾਨੀ ਕਿ ਖਾਦ ਵਾਸਤੇ ਕੰਮ ਆਉਂਦੇ ਆ ਖਾਦ ਥਾਂ ਤੇ ਲੇਕਿਨ ਮੈਂ ਤੇ ਸੋਚਿਆ ਸੀ ਕਿ ਜਿਸਾ ਉਹ ਬਿਜ਼ਨਸ ਕਰਦੇ ਪਏ ਨੇ ਐਮਾਜ਼ੋਨ ਤੇ ਅਸੀਂ ਵੀ ਇੱਥੇ ਥਾਪੀਆਂ ਬਣਾ ਕੇ ਨਾ ਇੰਡੀਆ ਭੇਜੀ ਜਾਈਏ ਤੇ ਸਾਡੇ ਕੋਲ ਉਹ 10 ਰੁਪਏ ਦੀ ਲੈ ਲੈਣ ਸਾਡੇ ਕੋਲ ਛਪੇਗਾ ਕੌਣ ਕੋਈ ਵੀ ਨਹੀਂ ਥਪਦਾ ਹੁਣ ਨਹੀਂ ਨਹੀਂ ਅਮੀਰ ਹੋ ਗਈ ਲੋਕ ਆ ਨਹੀਂ ਅਮੀਰ ਨਹੀਂ ਮੇਰੇ ਹਾਲ ਨਾਲ ਪੜ੍ਹੀ ਲਿਖੀ ਨਹੀਂ ਹੋ ਗਈ ਆ ਨਹੀਂ ਗਲਤ ਹੋ ਗਈ ਇਹ ਗਲਤ ਹੋ ਗਈ ਹੈ ਐ ਪੜ੍ਹੀ ਲਿਖੀ ਹੋਣਾ ਮੇਰੇ ਹਾਲ ਨਾਲ ਪੜ੍ਹੀ ਲਿਖੀ ਹੋਈ ਹੈ ਤੇ ਉਹਨਾਂ ਨੂੰ ਪਤਾ ਅਮੀਰ ਹੋ ਗਈਆਂ ਨੇ ਨਹੀਂ ਇਹ ਹੁਣ ਕਹਿੰਦੀਆਂ ਉਹ ਬਹੁ ਪੈਂਤੀ ਹੈ ਉਹ ਬਹੁ ਪੈਂਤੀ ਹੈ ਸਾਨੂੰ ਨਹੀਂ ਪੈਂਦੀ ਹਾਂ ਸਾਡੇ ਨਾਲ ਕੰਟਰੈਕਟ ਕਰ ਲੋ ਜ਼ਮੀਨ ਦਾ ਤੇ ਸਾਨੂੰ ਪੈਸੇ ਦੇ ਦਿਓ ਤੇ ਥੱਪ ਥੱਪ ਕੇ ਲੈ ਜਾਓ ਪੈਸੇ ਨਾ ਦੇਣ ਉਂਝ ਹੀ ਲਈ ਜਾ ਅੱਛਾ ਉਂਝ ਹੀ ਲਈ ਜਾ ਓ ਯਾਰ ਇਹ ਤਾਂ ਕਮਾਲ ਹੋ ਗਿਆ ਬੰਦੇ ਹੀ ਆ ਜਾਣ ਬੰਦੇ ਵੀ ਆ ਜਾਣ ਲਈ ਜਾਣ ਮੋਹਦ ਮਸਲ ਕਮਾਲ ਹੋ ਗਿਆ ਨਾ ਹਾਈ ਸਾਹਿਬ ਨੇ ਫੁੱਲ ਆਫਰ ਪੂਰੇ ਇੰਡੀਆ ਕੋ ਆਫਰ ਕਰ ਦਈਏ ਕਿ ਆਓ ਮਰੋ ਇੱਥੇ ਆ ਕੇ ਇਥੋਂ ਲੈ ਜਾਓ ਜਿੰਨਾ ਲੈ ਕੇ ਜਾਣਾ ਹਾਈ ਸਾਹਿਬ ਫ੍ਰੀ ਚ ਫ੍ਰੀ ਇਹ ਤੁਹਾਡੀ ਯਾਨੀ ਕਿ ਫੁੱਲ ਟਾਈਮ ਆਫਰ ਹੈ ਉਹਨਾਂ ਦਾ ਖਾਣ ਪੀਣ ਦਾ ਖਰਚਾ ਵੀ 3 ਟਾਈਮ ਅਸੀਂ ਉਹ ਅਸੀਂ ਦਿਆਂਗੇ ਖਾਣ ਪੀਣ ਦਾ ਵੀ ਉਹਨਾਂ ਦੇ ਖਾਣ ਪੀਣ ਦਾ ਖਰਚਾ ਵੀ ਅਸੀਂ ਦਾਂਗੇ ਅਸੀਂ ਦਿਆਂਗੇ ਤੇ ਬਸ ਉਹਨਾਂ ਨੂੰ ਕੋ ਆ ਕੇ ਲੈ ਜਾਓ ਆ ਲੈ ਜਾਓ ਲੋ ਜੀ ਇੰਡੀਆ ਵੱਲੋਂ ਕੇ ਲਈ ਤਾਂ ਕਮਾਲ ਕੀ ਆਫਰ ਨਿਕਾਲ ਦਿਆ ਹਾਈ ਸਾਹਿਬ ਨੇ ਕਿ ਆਓ ਆ ਕੇ ਇੱਥੇ ਖਾਣ ਪੀਣ ਦਾ ਖਰਚਾ ਵੀ ਲਵੋ ਤੇ ਜਿੰਨਾ ਲੈ ਕੇ ਜਾ ਸਕਦੇ ਹੋ ਆਪਣੇ ਈ ਕਾਮਰਸ ਐਮਾਜ਼ੋਨ ਸਟੋਰ ਵਾਸਤੇ ਜਿੰਨਾ ਲੈ ਕੇ ਜਾ ਸਕਦੇ ਹੋ ਤੁਸੀਂ ਲੈ ਕੇ ਜਾ ਸਕਦੇ ਹੋ ਇਸ ਤਰ੍ਹਾਂ ਕੀ ਇਸ ਤਰ੍ਹਾਂ ਦੀ ਆਫਰ ਤਾਂ ਕੋਈ ਹੋਰ ਤੇ ਨਹੀਂ ਦਿੰਦਾ ਹੋਏਗਾ ਨਹੀਂ ਨਹੀਂ ਕੋਈ ਵੀ ਨਹੀਂ ਓਏ ਗੁੱਜਰ ਕੌਮ ਹੈ ਇਹ ਗੁੱਜਰ ਕੌਮ ਅੱਜ ਪੀਣ ਵਾਲੇ ਨੇ ਹਾਂ ਇਹ ਜਿਹੜਾ ਮਰਜ਼ੀ ਹੁਣ ਜੀ ਕੇ ਲੈ ਜਾਂਦਾ ਕਦੀ ਪੈਸੇ ਨਹੀਂ ਲਾਇਆ ਬਸ ਠੀਕ ਤਾਲੀਆਂ 'ਚ ਭਾਈ ਸਾਹਿਬ ਤੁਸੀਂ ਜ਼ਰਾ ਆਫਰ ਤੇ ਕਰੋ ਨਾ ਅਸੀਂ ਕਦੀ ਪੈਸੇ ਨਹੀਂ ਲਾਇਆ ਗੋਏ ਦੇ ਤਾਂ ਉਹਨਾਂ ਨੂੰ ਕੋ ਆ ਕੇ ਲੈ ਜਾਓ ਸਾਰਾ ਗੋਇਆ ਲੈ ਸਾਡੇ ਲੋ ਸਾਰਾ ਜਿੰਨਾ ਆਖਣ ਗੋਇਆ ਟਰੱਕਾਂ ਦੇ ਟਰੱਕ ਪਾਲ ਦਿੱਗੇ ਉਹਨਾਂ ਨੂੰ ਬਸ ਠੀਕ ਰੋਟੀ ਪਾਣੀ ਮੈਂ ਅਸੀਂ ਦਿਆਂਗੇ ਖਰਚਾ ਵੀ ਸਾਡੇ ਤੇ ਬਾ ਕਮਾਲ ਹੋ ਗਿਆ ਜੀ ਇਹ ਤੋਂ ਟਰੱਕਾਂ ਦੇ ਟਰੱਕ ਭਰ ਕੇ ਲੈ ਜਾਓ ਭਾਈ ਸਾਹਿਬ ਤੁਹਾਨੂੰ 3 ਟਾਈਮ ਦਾ ਖਾਣਾ ਵੀ ਦੇਣਗੇ ਤੇ ਆ ਕੇ ਜਿੰਨਾ ਲੈ ਕੇ ਜਾ ਸਕਦੇ ਸਾਡੇ ਮਾਲ ਦੀ ਸਫਾਈ ਰੱਖੀ ਜਾਣ ਬਸ ਮਾਲ ਦੀ ਸਫਾਈ ਰੱਖੀ ਜਾਣ ਬਸ ਮਹੀਂ ਦੀ ਗਾਂ ਦੀ ਸਫਾਈ ਕਰਨ ਬਸ ਠੀਕ ਹੈ ਹਾਈ ਸਾਹਿਬ ਉਹ ਤੇ ਉਹਨਾਂ ਨੂੰ ਇੱਕ ਉਹ ਜਿਹਨੂੰ ਕਹਿੰਦੇ ਨਾ ਇੰਟਰਨੈਸ਼ਨਲ ਜੋਬ ਮਿਲ ਗਈ ਹੈ ਹਾਂਜੀ ਤੇ ਤੁਸੀਂ ਆਓ ਖਾਣਾ ਪੀਣਾ ਵੀ ਸਾਡੇ ਤੁਸੀਂ ਰਹਿਣ ਵਾਸਤੇ ਵੀ ਉਹਨਾਂ ਨੂੰ ਜਗ੍ਹਾ ਦਿਓਗੇ ਦਿਆਂਗੇ ਜੀ ਜਿੰਨੀ ਮਰਜ਼ੀ ਬਸ ਠੀਕ ਹੈ ਲੈ ਜੀ ਨਾਲ ਲੱਗੇ ਇੱਕ ਗਾਂ ਵੀ ਦਿਆਂਗੇ ਹੈਲੋ ਵੱਡੀ ਆਫਰ ਹੋ ਗਈ ਹੈ ਹਾਂ ਤੋਹਫਾ ਦਿਆਂਗੇ ਤੋਹਫਾ ਓਏ ਹੋਏ ਤੋਹਫਾ ਵੀ ਮਿਲੇਗਾ ਇੱਕ ਗਾਂ ਦਾ ਆ ਕੇ ਇੱਥੇ ਕਿੰਨੇ ਮਹੀਨੇ ਦੀ ਜੋਬ ਹੈ ਹਾਈ ਸਾਹਿਬ ਕਿੰਨੇ ਮਹੀਨੇ ਚ ਸਫਾਈ ਹੋ ਜਾਏਗੀ ਡੇਢ ਹੋਰ ਕਹਿੰਦਾ ਮਹੀਨੇ ਦੀ ਗਾਂ ਦੇ ਦਾਂਗਾ ਉਹ
महीने की डेढ़ महीने की गां दो महीने की गां दे दें करांगे। लो जी हाई साहब ने तो पिछे खलोती है जेरी ताड़ा दिल कर दे ना। हेलो बाबा जी की हाई साहब की 100 गां की है, जमीन भी सारी आके साफ करो, जिन्ना लैके जा सकते हो ट्रकां ते ट्रक लैके आओ ते अपनी जिंदगी जियो, मौजा करो जाओ जाओ सो जाओ जाके खाओ मुफ्त खाओ। इंडिया वाले नु फ्री नहीं देना। अच्छा इंडिया वाले नु, मैं हाई साहब इंडिया वाले दी गल कर रहा हां जी, उनां नु फ्री नहीं देना। बस फ्री नहीं देना ना जी, बस ठीक है और सारे ले फ्री ठीक है, बाकी सारे वास्ते फ्री है क्यों वो उनां ने खाद दे इस्तेमाल करना है जां थापियां बनानियां ने मुसलमान भरा ने। हां जी हां जी ओ फ्री है ठीक है, ते जड़े इंडिया खांदे ने हां जी ए ते गंद है ना हां जी, उनां नु फ्री नहीं देना, गंद भी उनां नु मुल्ल ही खवाना। बस ठीक है, मैं हाई साहब का नंबर तुहानू दे देंगा, तुसी मोबाइल ते हाई साहब नाल कॉन्टैक्ट करो ते जिंदगी भर दी रोटी जिंदगी भर दी रोटी हाई साहब ने तुहानू ऑफर कर दी है। लो जी कमाल हो गया, बड़ी मेहरबानी हाई साहब बड़ी मेहरबानी। उत्थे इन्नी भुखे गोबर खादी जांदे एडी भुखे इन्नी भुखे ओ कहंदे ने के इन्नी भुखे ते कलमा पढ़न भुख रहेगी नहीं। ठीक है ठीक है ठीक है हाई साहब ठीक है, कलमा पढ़न अल्लाह नबी दा नाम लैन भुख लगदी नहीं। ਸਹੀ ਹੋ ਗਿਆ, ਅਸੀਂ ਸਵੇਰ ਨੂੰ ਇੱਕ ਪਿਆਲੀ ਚਾਹ ਦੀ ਪੀ ਕੇ ਜਾਂਦੇ ਆ ਜਾਂ ਦੁੱਧ ਇੱਕ ਆਸਰ ਆਏ ਹਾਏ ਪੇਸ਼ੀ ਰੋਟੀ ਖਾਂਦੇ ਆਣ ਕੇ ਠੀਕ ਹੈ, ਅੱਲਾ ਨਬੀ ਦਾ ਨਾਂ ਲਈਦਾ ਭੁੱਖ ਖਤਮ, ਤਰੇ ਲੱਗੀ ਹੋਵੇ ਅੱਲਾ ਨਬੀ ਦਾ ਨਾਂ ਲਵੋ ਕਲਮਾ ਪੜੋ ਜਿਹੜਾ ਕਿਲਾ ਫਤਿਹ ਨਾ ਹੋਵੇ ਅਲੀ ਦਾ ਨਾਂ ਅਲੀ ਦਾ ਨਾਂ ਲੈ ਕੇ ਕਿਲਾ ਫਤਿਹ। ਵਾਹ ਐ ਮਸਲ ਐ ਤੇ ਕਮਾਲ ਹੀ ਹੋ ਗਿਆ ਨਾ, ਉਹਨਾਂ ਵਾਸਤੇ ਜ਼ਿੰਦਗੀ ਭਰ ਦੀ ਰੋਟੀ ਮਿਲ ਗਈ ਉਹਨਾਂ ਨੂੰ, ਉਤੋਂ ਜਾਂਦੇ ਇੱਕ ਮੱਝ ਵੀ ਨਾਲ ਲੈ ਜਾਣ ਕੱਟਾ ਵੀ ਨਾਲ ਲੈ ਜਾਣ ਜਿਹੜੀ ਸ਼ਾਇ ਮਰਜ਼ੀ ਲੈ ਜਾਣ ਜਿਹੜੀ ਸ਼ਾਇ ਮਰਜ਼ੀ ਲੈ ਜਾਣ। ਵਾਹ ਜੀ ਵਾਹ ਕਮਾਲ ਹੋ ਗਿਆ ਜੀ, ਉਹ ਸਾਲ ਪਿਛੋਂ ਜਾਣ 2 ਸਾਲ ਦੀ ਜਾਣ ਜਿਹੜੀ ਇੱਕ ਜਿਹੜੀ ਛੇ ਮਰਜ਼ੀ ਲਾ ਜਾਣ। ਲੋ ਜੀ ਆਪਕੇ ਲਈ ਤਾਂ ਮੋਜੇ ਹੋ ਗਈ ਕਿ ਇੱਕ ਤਾਂ ਆਪਕੋ ਮਟੀਰੀਅਲ ਵੀ ਮਿਲ ਗਿਆ, ਜੋਬ ਵੀ ਮਿਲ ਗਈ, ਔਰ ਜਾਂਦੇ ਹੋਏ ਆਪਣੇ ਘਰ ਵਾਲਿਆਂ ਵਾਸਤੇ ਨਾ ਤੋਹਫਾ ਵੀ ਲੈ ਜਾਓ, ਰਹਿਣ ਦਾ ਖਰਚਾ ਵੀ ਬਿਲਕੁਲ ਕੋਈ ਸਾਰਾ ਕੁਛ ਮਾਂ ਭਾਈ ਸਾਹਿਬ ਨੇ ਤੁਹਾਨੂੰ ਫੁੱਲ 5 ਸਟਾਰ ਮਾਹੌਲ ਦੇਣਾ, ਬਿਜਲੀ ਵੀ ਉਹਨਾਂ ਦੀ, ਖਾਣ ਪੀਣ ਦਾ ਖਰਚਾ ਵੀ ਉਹਨਾਂ ਦਾ, ਰਹਿਣ ਦਾ ਖਰਚਾ ਵੀ ਉਹਨਾਂ ਦਾ। ਤੁਸੀਂ ਆਓ ਤੁਹਾਡੇ ਵਾਸਤੇ ਨਾ ਬੇਤਹਾਸ਼ਾ ਮਟੀਰੀਅਲ ਪਿਆ, ਲੇਕਿਨ ਖਾਣਾ ਨਹੀਂ ਇੱਥੇ ਆ ਕੇ, ਇਹ ਨਾ ਹੋਏ ਕਿ ਇੱਥੇ ਹੀ ਥਾਪੀਆਂ ਬਣਾ ਕੇ ਨਾ ਤੁਸੀਂ ਇੱਥੇ ਹੀ ਖਾਣਾ ਸ਼ੁਰੂ ਕਰ ਦਿਓ, ਕਿਉਂਕਿ ਤੁਸੀਂ ਤਾਂ ਇਹਨੂੰ ਕੇਕ ਕਹਿੰਦੇ ਹੋ ਨਾ ਕੇਕ, ਤੁਸੀਂ ਖਾਣਾ ਨਹੀਂ ਸਿਰਫ ਆ ਕੇ ਆਪਣਾ ਮਟੀਰੀਅਲ ਇਕੱਠਾ ਕਰੋ ਅਤੇ ਨਿਕਲ ਜਾਓ ਮੇਰੇ ਭਰਾ ਅਤੇ ਜਾ ਕੇ ਫਿਰ ਔਨਲਾਈਨ ਵੇਚੋ, ਜਿੰਨਾ ਵੇਚ ਸਕਦੇ ਹੋ ਵੇਚੋ, ਅਤੇ ਫਿਰ ਮਹੀਨੇ ਬਾਅਦ ਉੱਥੇ ਜਾ ਕੇ ਖਾਣ, ਇੱਥੇ ਖਾਣ ਵੀ ਨਹੀਂ ਦੇਣਾ। ਹਾਂ ਬਸ ਠੀਕ ਹੋ ਗਿਆ ਸਭ, ਠੀਕ ਹੋ ਗਿਆ ਸਭ, ਬੜੀ ਮਿਹਰਬਾਨੀ ਤੁਹਾਡੀ ਬੜੀ ਮਿਹਰਬਾਨੀ ਹੈ। ਹਾਂ